ਹੈਲੋ ਦੋਸਤੋ, ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਮੈਂ ਉਸ ਟੌਪਿਕ ਬਾਰੇ ਗੱਲ ਕਰਾਂਗਾ ਜਿਸ ਦਾ ਤੁਹਾਨੂੰ ਬੇਸਬਰੀ ਤੋਂ ਇੰਤਜ਼ਾਰ ਹੈ। ਉਹ ਹੈ ਕੈਪਟਨ ਸਮਾਰਟਫੋਨ ਦੇ ਵਾਲਪੇਪਰ ਚੇਂਜ ਕਰਨ ਬਾਰੇ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦਾ ਹਾਂ ਕਿ ਮੈਂ ਜਲਦ ਤੋਂ ਜਲਦ ਵੀਡੀਓ ਨਹੀਂ ਬਣਾ ਸਕਿਆ, ਕਿਉਂਕਿ ਅਸੀਂ ਵੀ ਕਣਕ ਬੀਜ ਰਹੇ ਸੀਗੇ ਤੇ ਮੈਂ ਬਹੁਤ ਬਿਜੀ ਸੀਗਾ। ਪਰ ਹੁਣ ਮੈਂ ਵਿਹਲਾ ਹੋ ਕੇ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ ਹਾਂ, ਤਾਂ ਇਸ ਦੀ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਤੇ ਹੁਣ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿ ਮੈਂ ਬੜੀ ਆਸਾਨੀ ਨਾਲ ਵਾਲਪੇਪਰ ਚੇਂਜ ਕਰ ਪਾ ਰਿਹਾ ਇਸ ਫੋਨ ਦਾ, ਤੇ ਤੁਸੀਂ ਵੀ ਇਸ ਨੂੰ ਕਰ ਸਕਦੇ ਹੋ। ਇਸ ਨੂੰ ਕਰਨ ਤੋਂ ਲਈ ਤੁਹਾਨੂੰ ਇਸ ਫੋਨ ਨੂੰ ਅਪਡੇਟ ਕਰਵਾਉਣਾ ਪਵੇਗਾ। ਦੇਖੋ ਜੀ, ਇਸ ਦਾ ਸੌਫਟਵੇਅਰ ਹੁੰਦਾ ਹੈ, ਇਸ ਨੂੰ ਅਸੀਂ ਅਪਡੇਟ ਕਰਵਾ ਕੇ ਇਸ ਫੋਨ ਨੂੰ ਬਿਲਕੁਲ ਸਟਾਰਟਿੰਗ ਤੋਂ ਰੀਸੈਟ ਕਰਵਾ ਸਕਦੇ ਹਾਂ। ਤੇ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਫੋਨ ਵਿੱਚ ਜਿੰਨੇ ਵੀ ਤੁਹਾਡੇ ਐਪਲੀਕੇਸ਼ਨ ਆ ਤੇ ਤੁਹਾਡਾ ਡਾਟਾ ਹੋਵੇਗਾ ਉਹ ਲੋਸਟ ਹੋ ਜਾਵੇਗਾ, ਮਤਲਬ ਉਹ ਡਿਲੀਟ ਹੋ ਜਾਵੇਗਾ। ਇਸ ਲਈ ਤੁਸੀਂ ਪਹਿਲਾਂ ਆਪਣਾ ਸਾਰਾ ਡਾਟਾ ਸਾਈਡ ਤੇ ਕਰ ਲੈਣਾ ਹੈ ਤੇ ਉਸ ਦੇ ਨਾਲ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਤੁਸੀਂ ਕਿਸ ਤਰ੍ਹਾਂ ਇਸ ਦਾ ਸੌਫਟਵੇਅਰ ਅਪਡੇਟ ਕਰਵਾ ਸਕਦੇ ਹੋ। ਤੇ ਉਸ ਦੇ ਨਾਲ ਮੈਂ ਤੁਹਾਨੂੰ ਦੱਸ ਦੇਵਾਂ, ਤੁਸੀਂ ਘਰ ਦੇ ਵਿੱਚ ਸੌਫਟਵੇਅਰ ਨੂੰ ਅਪਡੇਟ ਨਹੀਂ ਕਰ ਸਕਦੇ, ਇਸੇ ਲਈ ਮੈਂ ਤੁਹਾਡੇ ਲਈ ਕੋਈ ਵੀ ਵੀਡੀਓ ਨਹੀਂ ਬਣਾ ਸਕਦਾ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਨੇੜੇ ਦੇ ਲਾਵਾ ਕੇਅਰ ਸੈਂਟਰ ਤੋਂ ਜਾ ਕੇ ਆਪਣੇ ਫੋਨ ਨੂੰ ਅਪਡੇਟ ਕਰਵਾ ਸਕਦੇ ਹੋ। ਦੇਖੋ ਜੀ, ਇਸ ਨੂੰ ਕਰਨ ਲਈ ਤੁਸੀਂ ਨਜ਼ਦੀਕੀ ਦੇ ਲਾਵਾ ਕੇਅਰ ਸੈਂਟਰ ਵਿੱਚ ਜਾਣਾ ਹੈ ਤੇ ਉਹਨਾਂ ਨੂੰ ਤੁਸੀਂ ਦੱਸਣਾ ਹੈ ਕਿ ਤੁਹਾਡਾ ਫੋਨ ਦੇ ਵਿੱਚ ਇਹ ਪ੍ਰੋਬਲਮ ਹੈ ਕਿ ਤੁਸੀਂ ਆਪਣਾ ਵਾਲਪੇਪਰ ਨਹੀਂ ਚੇਂਜ ਕਰ ਪਾ ਰਹੇ। ਇਸ ਲਈ ਤੁਸੀਂ ਆਪਣੇ ਫੋਨ ਨੂੰ ਅਪਡੇਟ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਪੈਸੇ ਲੈ ਕੇ ਤੁਹਾਡਾ ਫੋਨ ਅਪਡੇਟ ਕਰ ਦੇਣਗੇ ਤੇ ਇਸ ਤਰ੍ਹਾਂ ਤੁਹਾਡਾ ਫੋਨ ਵਿੱਚ ਵਾਲਪੇਪਰ ਚੇਂਜ ਕਰਨ ਦਾ ਆਪਸ਼ਨ ਵੀ ਤੁਹਾਨੂੰ ਨਜ਼ਰ ਆਵੇਗਾ ਤੇ ਤੁਸੀਂ ਇਸ ਨੂੰ ਚੇਂਜ ਕਰ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰ ਦਿਓ ਤੇ ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਦਿਓ।